ਉਹਨੂੰ ਮੈਂ ਕਿਹਾ ਕਿ ਯਾਰ ਇਹ ਕਸੂਰ ਚੱਲਿਆ ਕਸੂਰ ਦੀ ਸਵਾਰੀ ਮੇਰੇ ਉੱਥੋਂ ਫੋਨ ਆਇਆ ਮੈਂ ਯਾਰ ਛੱਡ ਤੇਰੀ ਰਾਤ ਦੀ ਸਵਾਰੀ ਤੂੰ ਕੀ ਕਰਨੀ ਜਾ ਕੇ ਪੈਂਤੀ 3600 ਰੁਪਈਆ ਦਿੰਦੇ ਤੂੰ ਰਾਤ ਦੀ ਸਵਾਰੀ ਕੀ ਕਰਨੀ ਉਹ ਆਂਦਾ ਦੋ ਤਿੰਨ ਇਲੈਕਸ਼ਨ ਦੇ ਸਨ ਦੋ ਤਿੰਨ ਦਿਨ ਤੋਂ ਵਿਹਲੇ ਸਨ ਆਂਦਾ ਯਾਰ ਮੈਂ ਘੰਟੇ ਦੇ ਵਿੱਚ ਵਾਪਸ ਆ ਜਾਣਾ ਠੀਕ ਹੈ ਇੰਨੀ ਗੱਲ ਹਾਂਜੀ ਉਸ ਤੋਂ ਬਾਅਦ ਚਲੇ ਗਏ ਕੋਈ 9-10 ਵਜੇ ਨਾਲ ਰਾਬਤਾ ਖਤਮ ਹੋ ਗਿਆ ਅਤੇ ਮੈਂ ਇਹਨਾਂ ਮੋਬਾਈਲ ਖੋਲਿਆ ਪਹਿਲੇ ਉਹਨਾਂ ਮੋਬਾਈਲ ਖੋਤਾ ਪੈਸੇ ਲਏ ਨੇ ਦੇਖੋ ਸਭ ਕੁਝ ਇਹਦੀ ਤਲਾਸ਼ੀ ਲਈ ਹੈ ਫਿਰ ਉਹਦੀ ਅੱਗੋਂ ਜ਼ਾਹਰ ਹੈ ਕਿ ਬੰਦਾ ਐਡਾ ਤਾਂ ਨਹੀਂ ਨਾ ਹੁੰਦਾ ਮੁੰਡਾ ਸੀ ਉਹ 32 ਸਾਲ ਦਾ ਉਹਨੇ ਵੀ ਅੱਗੋਂ ਮਜ਼ਾਮਤ ਕੀਤੀ ਹੋਣੀ ਇਹਨਾਂ ਪਿੱਛੋਂ ਗੋਲੀਆਂ ਮਾਰ ਦਿੱਤੀ ਠੀਕ ਹੈ ਅਤੇ ਬੱਚੇ ਬਹੁਤ ਛੋਟੇ ਨੇ ਉਹਦੇ ਬੱਚੇ ਤਾਂ ਛੋਟੇ ਛੋਟੇ ਤੁਹਾਡੇ ਸਾਹਮਣੇ ਬੱਚੀ ਗਈ ਹੈ 4 ਸਾਲ ਦੀ ਹੈ ਅਤੇ ਬੱਚਾ 2 ਸਾਲ ਦਾ ਅਤੇ ਬੱਚੀ ਤਿੰਨ ਮਹੀਨੇ ਦੀ ਅਤੇ ਤੁਸੀਂ ਆਪਣਾ ਇਨਸਾਫ਼ 'ਤੇ ਚਾਹੁੰਦੇ ਹੋ ਪੁਲਿਸ ਨੇ ਮੁਲਜ਼ਮ ਫੜ ਲਏ ਨੇ ਕੀ ਹੋਣਾ ਚਾਹੀਦਾ ਮੁਲਜ਼ਮਾਂ ਨੂੰ ਦੇਖੋ ਜੀ ਅਸੀਂ ਤਾਂ ਕਹਿੰਦੇ ਕਿ ਸਾਡਾ ਘਰ ਅਜਾੜਿਆ ਕਿ ਨਾ ਕਿਸੇ ਜਾਣ ਸਜ਼ਾ ਇਹਨਾਂ ਨੂੰ ਹੋਣੀ ਚਾਹੀਦੀ ਦੋਨਾਂ ਨੂੰ ਇੱਕ ਨੂੰ ਨਹੀਂ ਦੋਨਾਂ ਬੁਲਾਵਾ ਔਰਤ ਨੂੰ ਵੀ ਮੀਆਂ ਬੀਵੀ ਬੀਵੀ ਮੀਆਂ ਹੋਰ ਜੋ ਵੀ ਹੈ ਨੇ ਉਹ ਸਜ਼ਾ ਜ਼ਮਾਨ ਨੂੰ ਹੋਣੀ ਚਾਹੀਦੀ ਅਤੇ ਇਹ ਆਪਣਾ ਦੱਸੋ ਕਿ ਪੁਲਿਸ ਦੀ ਕੈਸੀ ਰਹੀ ਹੈ ਕਾਰਕਰਦਗੀ ਪੁਲਿਸ ਨੇ ਕਾਰਕਰਦਗੀ ਮੁਨਾਸਿਬ ਹੈ ਅੱਗੇ ਜਾ ਕੇ ਦੇਖੋ ਕੀ ਬਣਦਾ ਹੈ ਅੱਛਾ ਉਹ ਆਲਾ ਕਤਲ ਵੀ ਬਰਾਮਦ ਕਰ ਲਿਆ ਪੁਲਿਸ ਸਭ ਕੁਝ ਹੋ ਗਿਆ ਸਭ ਕੁਛ ਹੋ ਗਿਆ ਪੁਲਿਸ ਨੇ ਤਾਂ ਜ਼ਾਹਿਰ ਹੈ 9 ਤਾਰੀਖ ਦਾ ਤਕਰੀਬਨ ਵਾਕਿਆ ਸੀ 9 ਤਾਰੀਖ ਨੂੰ ਗਿਆ ਸੀ ਘਰੋਂ